वास्ते साडी समुची श्रोमणी अकाली दल दी टीम वास्ते ये बहुत मान का दिन है कि जिथे सच्चे पातशाह का ओट आसरा लैके गुरु के चरणा च नतमस्तक हो के अरदास बेनती करके गुरु साहब का हुक्मनामा फरमान सुन के दास ने दो हलकों चो मजीठा ते अमृतसर पूर्वी तो जो लोगों की मंग सी जो लोगों का हुक्म सी पार्टी का जो हुक्म सी उस गल ते पहरा दिंदिया एक वफादार सिपाही वालों जिथे कागज भरे है और कागज भरन उपरंत या कागज भरन तो पहला जो प्यार जो लोगों ने मेरे नाल कमिटमेंट की मगर क्योंकि मेरा परसनल ये ते फैसला कोई नहीं सी उस अज गल वेखन नू मिल रही है कि अज वड्डी गिनती च देखो ये तां छोटा जिहा कमरा ते तुहानू कल्ला ट्रेलर ही विखा सकदे सां कि सरदार उपकार सिंह जी संधु साहब जिहड़े साडे साबका प्रधान भी रहे हैं जेड़े साडे चेयरमैन भी रहे हैं मेरे बड़े अजीज सी अजीज रहे हैं अज भी है ते गांव भी रहेंगे आम आदमी पार्टी दे पार्लियामेंट दी इन्होंने इलेक्शन भी लड़ी बहुत वड्डियां वोटां मिलियां अज श्रोमणी अकाली दल दी जित नू श्री अमृतसर साहब जी यकीनी बनाने लई अज साडे नाल वापस घर वापसी की है मैं इन्हों का दिल दिया गहराइया तो जिया करदा इन्हों का धन्यवाद करदा दूजा साडे लाडो भलवान जी अगे हो हाले तक कई एक बंदे दे धौण ते गोटा भी रखाउणा भलवाना का साडे भलवान जी जिहड़ा 2200 वोटां ते वार्ड नंबर 22 तो बहुत वड्डी वोटां च कांग्रेस पार्टी चो जिते वह भी अज मेरी इलैक्शन नू हलारा दिंदे होए कि इस इलैक्शन च जित श्रोमणी अकाली दल दी होवे वह भी साडे विच शामिल होए आ मैं उहनां नू भी जी आया नू कहिंदा उहनां दा धन्नवाद करदा नाल ही साडे गोल्डी जी रणजीत सिंह गोल्डी साहब जिन्हां ने वार्ड नंबर 30 तो भाजपा के कैंडीडेट सी 1000 वोटा इन्होंने हासिल कीतिया ये भी अज श्रोमणी अकाली दल में शामिल हो रहे हैं मैं इन्होंने भी जी आया नू करदा ते साडे प्रधान साहब नाल 2-1 get 1 फ्री बबलू ने फ्री आना हुंदा नाल बबलू भी नाल आया ऑफिस सैकटरी ओ मैं दसदा जी दस इन्हें बड़ा वक्त नू बड़े रखे सानू इहदा कंप्यूटर ते हाथ बड़ा तेज चलता है ये बड़िया खबरां खबरां तां ठां कर दिंदा हुंदा सी अज सानू खुशी है कि आ गया ते हुण इहनू पता किधर तां ठां कीदा ब्लड प्रैशर वधाउणा कीदा घटाउणा सो इन्हां नू भी जी आया नू और इन्हां दे नाल देखो होर भी बड़े गिनती च क्योंकि हुणे मैं वेख रहा सी भलवान जी नाल भी 2-4 लोग फोन करके गुस्सा कर रहे सी कि भाई सानू नहीं दस्सिया क्योंकि अचनचेत एकदम ही ये प्रोग्राम बढ़िया ये अज आए हैं मेरे नाल मैं इन्हां दा बहुत बहुत धन्नवादी हाँ और ये हल्के च मैं जे आप दी गल करा क्योंकि जोशी साहब थोड़ा तो काम अज लगता बल्ले बल्ले हो ही गई है एक दो बंदे रह गए हैं वह भी आ जाने एक अद्धा उत्थे छड़ भी दिओ आई जी साहब कोल क्योंकि उन्होंने भी कोई पैरा पूरा तो उन्होंने शौक है एक दो बंदिया दे मतलब चलो बाकी लोगों ने तेनू वोटा देनिया भरा तेरा काम लोगों ने वेख्या तुसी मतलब थोड़ी डिलीवरी वेखी है ये क्यों नहीं कहना मॉडल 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 इहदा मॉडल मूँह बोलता जिहड़ा मॉडलों की गल्लां करता उहदा आपदा मॉडल बिगड़िया अज पता लग ही गया थोनू मैं उन्हां बारे नहीं गल करनी देखो बड़ा अफसोस नाल कहना पैंदा मैं किसी के परिवार बारे कदे टिप्पणी करके राजी नहीं मगर जदों मैं भैन जी दी उहनां दीआं वीडियो वेखियां सुमन भैन जी दीआं ते जो तरसजोग हालात का उन्होंने बयान किया रब किसी नू एह जा पुत एह जा भरा ना दवे कि एह जिया गल्लां सुनन नू मिलन रब इहनू भी समत बख्शे मेरे वड्डे वीर नू
कि आप दी गलतियां दा पश्चाताप कर दिया होया पब्लिक अपॉलजी आप दी भैन कोलो और आप दी माता दे चरना चे स्वर्गवासी माता दे चरना चे हाथ जोड़ के माफी मंगे कि जे मेरे तो गलती होगी मैं तो गा कुछ नहीं कहना मगर ये इलेक्शन मेरी नहीं जी ये इलेक्शन अज लोगों उन्हां नूं मौका मिल गया जिन्हां दी पिछले 18-20 सालों तो इस परिवार ने जिन्हां नूं यूज ते अब्यूज किया वरत्या ते छुट्टिया आम तौर ते मैनूं बंदे आके कह रहे कहिंदा ऐसा कोई नहीं जिसको सिद्धू ने अपना बना के ठगा नहीं कोई बंदा है जा नहीं जिन्हों अपना बना के इन्हें ठगण का काम नहीं किया वेखो 18 साल चे श्री अमृतसर साहब ने MP बनाया MLA बनाया मिनिस्टर बनाया चीफ पार्लियामेंट्री सैकटरी बनाया पंजाब प्रदेश कांग्रेस का प्रधान बनाया और जोशी साहब तो मैं तो चंगी तरह जानते हैं कि वाजपेयी साहब मोदी साहब अडवाणी साहब हुण सोनिया गांधी जी कोई यदि गल नहीं मोड़ता ये पता नहीं की एक बारी छू मंत्र जा करता कि उन्हां दी गल बड़ी सुन दिया मगर हौली हौली कोई दी गल सुनन तो भज जांदे सारे और ओही गल वेखण नूं मिली है कि जिस बंदे कोल इन्नी ताकत सी 18 साल दोवें सरकारां श्रोमणी अकाली दल BJP और कांग्रेस मगर प्राप्ति की जीरो डिवेलपमेंट की जीरो जिवें जोशी साहब का काम बोलता जो सुखबीर जी ने जो जोशी साहब ने जेड़े काम कराए मूह बोलती तस्वीर ने इनू तो पुछो कि भाई प्राप्ति अज भी अमृतसर ईस्ट बिजली पानी सड़क मुद्दा बनया होया मैं लंबा चौड़ा कागज मेरे को आया अमृतसर ईस्ट का वल्ले के डंप का की होया बड़िया प्रेस कॉन्फ्रेंसा तुसी भी जाके वल्ले दे डंप दियां कीतियां ने जोड़े फाटक दे आरओबी दा की बनया बल्ले फाटक दे आरओबी दा की बनया शवाला फाटक दे आरओबी दा की बनया पीण वाले पानी दे ईस्ट दा की बनया जेड़ा हिस्टोरिकल एरिया वल्ला जीरो डिवेलपमेंट जिथे हुई है नो सीवरेज ओदा की बनया मतलब इतिहासिक गुरु चरण छोह प्राप्त धरती है ओदा की बनया एक भी और ये इल्जाम लग गए कि मड़िया तक दे पैसे खाने का काम इन्होंने किया इसलिए बड़ी लंबी चौड़ी गल है मैं ये बारे खुलासे बाद च करांगा मगर अज उन्होंने मौका मिल गया सब नू और मैं आस करदा उम्मीद करदा क्योंकि पार्टियां नहीं माड़ी ये 101,70,000 के जेडे अमृतसर पूर्वी के लोग ने साडिया मावां भैणां नौजवान वीर बजुर्ग उन्हां दी आवाज वो बुलंद कर सकते हैं और मैं आस करूँगा उम्मीद करूँगा कि इनू सवाल भी करनगे कि 10 भाई घर घर नौकरी का की बनया साड़ी सोशल वेलफेयर पेंशन शगन स्कीम का की बनया साडे हल्के च डिवेलपमेंट क्यों नहीं क्योंकि अहुदा तो कोई रह नहीं गया हुण तो एक और अहुदा रह गया कि जे चन्नी किथे मुख्यमंत्री तेनू ना बनावे तेरा तो कोई पता नहीं सी कल इमरान खान नाल साठगांठ एक करके पाकिस्तान मुस्लिम लीग का बन जाए जाके प्रधान फिर उन्होंने मॉडल बेचने शुरू कर दू नवे इसलिए धोखे दे मॉडल का फ्रॉड दे मॉडल का चीट मॉडल का पर्दा फाश हो रहा लोग पर्दा फाश करेंगे मेरे को कोई शक नहीं खत्म करने हारन इतने भेजे चलो भैन जी तो देखो सत्कारयोग नवजोत कौर सिद्धू आ जोशी तो मैनू पता है सानू किनिया रोटियां खवाउंदियां सी साडी भैन आ संधू साहब नू भी पता पिछो माड़ा माड़ा जिहा लंबा लंबा जिहा हस दे ओह खड़ता जा मैनू यह आस है कि जे बीबी नवजोत कौर सिद्धू जे वाकई एक माँ का दर्द एक भैन का दर्द समझदी है और वाकई इस हल्के का दर क्योंकि उन्हें भी इस हल्के की नुमाइंदगी की है फिर वो ठोको ताली नू वोट नहीं देंगे वो आपके भरा का ध्यान करेंगे मजीठिए दे हक से खलोणगे यह जा माड़ी कारगुजारी वाला जिहड़ा हर मौके तो फरार जदों काम करन दी वारी आउंदी फरार उदों पंगा पै जांदा
ਇਸ ਲਈ ਪੰਗਾ ਇਸ ਲਈ ਪੈਂਦਾ ਕਾਹਦੇ ਲਈ ਲੋਕਾਂ ਲਈ ਨਹੀਂ ਆਪਦੀ ਕੁਰਸੀ ਲਈ ਕਿ ਮੈਨੂੰ ਫਲਾਣੀ ਕੁਰਸੀ ਨਹੀਂ ਮਿਲੀ ਇਹ ਨਹੀਂ ਹੋਇਆ ਕਿ ਕਦੇ ਮੇਰੇ ਹਲਕੇ 'ਚ ਡਿਵੈਲਪਮੈਂਟ ਨਹੀਂ ਹੋਈ ਇਸ ਤਰ੍ਹਾਂ ਮੇਰਾ ਵੀਰ ਦਾਸ ਨੂੰ ਤਾਂ ਨਹੀਂ ਪਤਾ ਇੱਕ ਸ਼ਾਦੀ ਹੋਈ ਆ ਦੋ ਹੋਈਆਂ ਕਿ ਤਿੰਨ ਹੋਈਆਂ ਨਾ ਦਾਸ ਦਾ ਇਹਦੇ 'ਚ ਕੋਈ ਕੰਮ ਹੈ ਮਗਰ ਉਹ ਭੈਣ ਦਾ ਦਰਦ ਇੱਕ ਭਰਾ ਨੂੰ ਸਮਝਣਾ ਚਾਹੀਦਾ ਰੱਬ ਕਿਸੇ ਨੂੰ ਵੀ ਇਹੋ ਜਿਹਾ ਭਰਾ ਨਾ ਦੇਵੇ ਜਿਹੜੀ ਇਹੋ ਜਿਹੀ ਹਾਲਾਤ ਕਿਸੇ ਨੂੰ ਆਪਦੇ ਦਰਦ ਭਰੇ ਹਾਲਾਤ ਬਿਆਨ ਕਰਨੇ ਪੈਣ ਔਰ ਸੁਮਨ ਤੂਰ ਜੀ ਜੋ ਮੈਨੂੰ ਨਾਂ ਦੱਸਿਆ ਗਿਆ ਉਹ ਆਪ ਦੱਸ ਸਕਦੇ ਆ ਕਿਉਂਕਿ ਜੋ ਵੀਡੀਓ ਮੈਨੂੰ ਲੋਕ ਕਹਿ ਰਹੇ ਉਹਦੇ 'ਚ ਤਾਂ ਕਹਿ ਰਿਹਾ ਕਿ ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ ਉਹਨਾਂ ਉਹ ਮਾਤਾ ਦੇ ਵਾਰੀ ਉਹ ਜ਼ਿਕਰ ਕਰ ਰਹੇ ਕਿਉਂਕਿ ਕੋਈ ਕਹਿੰਦੇ ਸ਼ਾਇਦ ਅੱਜ ਅਤੇ ਉਹ ਉਹਦੀ ਬਾਰੇ ਗੱਲ ਕਰਦੇ ਆ ਜਦੋਂ ਐਟ ਬਰਥ ਕੋਈ ਪ੍ਰੋਬਲਮ ਸੀ ਉਹਦਾ ਜ਼ਿਕਰ ਵੀ ਕਰਦੇ ਆ ਸੋ ਉਹਦੇ ਬਾਰੇ ਉਹ ਕਹਿਣ ਜੀ ਮਗਰ ਜਿਹੜਾ ਮਾਤਾ ਦਾ ਨਹੀਂ ਹੋਇਆ ਕੀ ਪ੍ਰਭੂ ਨੇ ਤੁਹਾਡਾ ਕਦੋਂ ਬਣ ਗਿਆ ਇੱਕ ਕੈਪਟਨ ਅਮਰਿੰਦਰ ਸਿੰਘ ਬਾਰੇ ਕਿਹਾ ਜਾ ਰਿਹਾ ਹੈ ਕਿ ਜਿੰਨੇ ਵੀ ਵਾਅਦੇ ਕੀਤੇ ਸੀ ਜਿੰਨੇ ਵੀ ਵਾਅਦੇ ਕੀਤੇ ਸੀਗੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਸੀਗੇ ਤੁਹਾਨੂੰ ਲੱਗਦਾ ਕਿ ਜਿੰਨੇ ਵੀ ਵਾਅਦੇ ਸੀਗੇ ਇਹ ਕਾਂਗਰਸ ਦੇ ਸੀਗੇ ਕਿਉਂਕਿ ਅੱਜ ਕੱਲ੍ਹ ਨਵਜੋਤ ਸਿੰਘ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਹ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂ ਰੁਜ਼ਗਾਰ ਨਹੀਂ ਦਿੱਤਾ ਤਾਂ ਉਹ ਕਹਿੰਦੇ ਜੀ ਕੈਪਟਨ ਨੇ ਵਾਅਦੇ ਕੀਤੇ ਸੀਗੇ ਤੇ ਕੈਪਟਨ ਨੂੰ ਭਾਪਾ ਕਿਹਨੇ ਬਣਾਇਆ ਤੁਹਾਨੂੰ ਲੱਗਦਾ ਕਿ ਕਾਂਗਰਸ ਦੱਸੋ ਨਾ ਕੈਪਟਨ ਨੂੰ ਭਾਪਾ 2016 'ਚ ਕਿਹਨੇ ਬਣਾਇਆ ਸੀ ਨਵਜੋਤ ਸਿੱਧੂ ਨੇ ਹਰ ਵਹਿਦੇ ਤੇ ਤਾਂ ਪੱਪੀ ਤੇ ਜੱਫੀ ਲੈਂਦਾ ਸੀ ਕੈਪਟਨ ਦੀ ਔਰ ਇਹ ਵੀਡੀਓ ਮੈਂ ਤੁਹਾਨੂੰ ਦੇ ਕੇ ਜਾਂਦਾ ਅੱਜ ਜੇ ਤੁਹਾਡੇ ਕੋਲ ਨਹੀਂ ਹੈ ਜਦੋਂ ਇਹ ਗੱਲ ਕਹਿੰਦਾ ਸੀਗਾ ਫਾਦਰ ਇਜ਼ ਅ ਫਾਦਰ ਕੈਪਟਨ ਸਾਹਿਬ ਨੂੰ ਸੰਬੋਧਨ ਹੋ ਕੇ ਤੇ ਸਨ ਇਜ਼ ਅ ਸਨ ਤੂੰ ਤਾਂ ਪੁੱਤ ਬਣਿਆ ਸੀ ਔਰ ਉਹ ਪੁੱਤ ਉਹਨੂੰ ਭਾਪਾ ਇਸ ਲਈ ਬਣਾ ਲਿਆ ਕਿ ਇਹਨੇ ਮੁੱਖ ਮੰਤਰੀ ਬਣਨਾ ਤੇ ਮੈਂ ਲੋਕਲ ਬਾਡੀ ਮੰਤਰੀ ਬਣ ਜੂ ਲੋਕਲ ਬਾਡੀ ਮੰਤਰੀ ਆਪ ਦੇ ਆਪ 'ਚ ਇੱਕ ਸਰਕਾਰ ਹੈ ਇੱਕ ਮਤਲਬ ਉਸ ਤੋਂ ਵੱਡਾ ਮਹਿਕਮਾ ਕੋਈ ਨਹੀਂ ਕਿਉਂ ਜੋਸ਼ੀ ਸਾਹਿਬ ਜੇ ਜੋਸ਼ੀ ਸਾਹਿਬ ਇੰਨਾ ਕੰਮ ਕਰਾ ਸਕਦੇ ਸੀ ਉਸ ਮਹਿਕਮੇ ਦੇ ਵਜ਼ੀਰ ਬਣ ਕੇ ਉਹ ਭਾਈ ਇਹਨੂੰ ਕਿਹੜੇ ਮਾਡਲ ਨੇ ਹੱਥ ਪਾ ਲਿਆ ਸੀ ਇਹਨੂੰ ਕੀ ਹੋ ਗਿਆ ਸੀ ਇਸ ਲਈ ਜਿਹੜੇ ਲੋਕਾਂ ਦੀ ਆਪ ਦੀ ਪਰਫਾਰਮੈਂਸ ਜ਼ੀਰੋ ਹੈ ਨਿਲ ਹੈ ਅੱਜ ਉਹਨਾਂ ਨੂੰ ਭੱਜਣ ਦਾ ਰਾਹ ਨਹੀਂ ਮਿਲਣਾ ਲੋਕਾਂ ਨੇ ਸਵਾਲ ਕਰਨੇ ਜਿਹੜੇ ਹਲਕੇ 'ਚੋਂ ਗਹਿ ਰਾਜੇ ਰਹੇ ਗੁੰਮਸ਼ੁਦਾ ਰਹੇ ਉਹਨਾਂ ਨੂੰ ਵੀ ਸਵਾਲ ਹੋਣੇ ਇਹਨਾਂ ਨੂੰ ਆਪਣੇ ਕਾਗਜ਼ ਨਾ ਭਰ ਸਕੇ ਰੱਬ ਵੱਸਦਾ ਨਾ ਲੋਕਾਂ ਦੀ ਕਚਹਿਰੀ ਤੇ ਰੱਬ ਦੀ ਕਚਹਿਰੀ ਲੋਕਾਂ ਦੀ ਕਚਹਿਰੀ 'ਚ ਮਜੀਠੀਆ ਪਹੁੰਚ ਗਿਆ ਰੱਬ ਦੀ ਕਚਹਿਰੀ 'ਚ ਲੋਕਾਂ ਨੇ ਇਨਸਾਫ਼ ਉਸ ਕਚਹਿਰੀ 'ਚੋਂ ਵੀ ਲੋਕਾਂ ਨੂੰ ਇਨਸਾਫ਼ ਮਿਲਣਾ ਔਰ ਹੁਣ ਲੋਕਾਂ ਦੀ ਕਚਹਿਰੀ 'ਚ ਲੋਕ ਫੈਸਲਾ ਕਰਨਗੇ ਠੋਕੋ ਤਾਲੀ ਦੇ ਹੱਥ ਵੱਸ ਕੋਈ ਮੈਂ ਸੇਕੜੀ ਸਾਹਿਬ ਦਾ ਵੀ ਧੰਨਵਾਦ ਕਰ ਸੇਕੜੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਗੱਲ ਸਪਸ਼ਟ ਹੀ ਕਰਤੀ ਔਰ ਸ੍ਰੀ ਹਰਿਮੰਦਰ ਸਾਹਿਬ ਖਲੋ ਕੇ ਕਰਤੀ ਕਿ ਜਿੱਤੂ ਤੇ ਮਜੀਠੀਆ ਜਿੱਤੂ ਇਹ ਨਹੀਂ ਜਿੱਤਦਾ ਔਰ ਵੇਖੋ ਮੇਰਾ ਕੋਈ ਉਹ ਨਹੀਂ ਕਾਂਗਰਸ ਦੇ ਪ੍ਰਧਾਨ ਨੂੰ ਇਸ ਹਲਕੇ 'ਚ ਆ ਕੇ ਕਿਉਂਕਿ ਲੋਕਾਂ ਦਾ ਹੁਕਮ ਸੀ ਸਿਰ ਮੱਥੇ ਮੰਨਿਆ ਔਰ ਮੈਂ ਤਾਂ ਲੋਕਾਂ ਨੂੰ ਵਿਸ਼ਵਾਸ ਦਿਵਾ ਸਕਦਾ ਜਿਵੇਂ ਮਜੀਠੇ ਦੀ ਬਾਂਹ ਫੜੀ ਆ ਉਸੇ ਤਰ੍ਹਾਂ ਘੁੱਟ ਕੇ ਅੰਮ੍ਰਿਤਸਰ ਈਸਟ ਦੀ ਬਾਂਹ ਵੀ ਫੜੂ ਤੇ ਕੰਮ ਵੀ ਕਰਕੇ ਵਿਖਾਉ ਇਹਦੇ ਵਾਂਗੂ ਮਾਡਲ ਨਹੀਂ ਵੇਚੂ ਕੰਮ ਬੋਲੂ ਸ਼ਰਮਾ ਜੀ ਤੁਹਾਨੂੰ ਸਾਰੀਆਂ ਗੱਲਾਂ ਨਹੀਂ ਨਾ ਦੱਸ ਸਕਦਾ ਅੰਦਰ ਦੀਆਂ ਕੀ ਪਤਾ ਮੇਰੇ ਹੀ ਬੰਦੇ ਕਿੱਧਰ ਕਿੱਧਰ ਤੁਰੇ ਫਿਰਦੇ ਮੇਰੇ ਬੰਦਿਆਂ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਤੇਰੇ ਨਾਲ ਵੀ ਮੇਰਾ ਇੱਕ ਬੰਦਾ ਹਾਂਜੀ ਹਾਂਜੀ ਦੇਖੋ ਕੱਲ੍ਹ ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਆ ਕਿਉਂਕਿ ਹਾਈਕੋਰਟ ਦੇ ਆਰਡਰਾਂ ਦੀ ਕੰਟੈਂਪਟ ਕੀਤੀ ਆ ਪੰਜਾਬ ਪੁਲਿਸ ਨੇ
BOI ਦੇ ਜਿਹੜੇ ਹੈੱਡ ਨੇ ਬਿੱਲਾ ਚੰਦਰ ਸ਼ੇਖਰ ਉਹਨਾਂ ਵੱਲੋਂ ਕੀਤੀ ਗਈ ਹੈ। ਔਰ ਅਫਸੋਸ ਦੀ ਗੱਲ ਹੈ, ਮੇਰਾ ਇਹ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਦੋ ਨੇ ਕਿ ਕਿਹਦੇ ਇਸ਼ਾਰੇ 'ਤੇ ਹੋਈ ਹੈ, ਕੀ ਕਿਉਂਕਿ ਇਹਨਾਂ ਦੀ ਟ੍ਰਾਂਸਫਰ ਚੱਟੋਪਾਧਿਆ ਕਰਕੇ ਗਿਆ ਸੀ, ਚੰਨੀ ਸਾਹਿਬ ਦੇ ਹੁਕਮ 'ਤੇ ਹੋਈ ਸੀ ਅਤੇ ਹਾਲੇ ਵੀ ਉਹਨਾਂ ਦੇ ਹੁਕਮ 'ਤੇ ਚੱਲ ਰਿਹਾ। ਦੇਖੋ ਹਾਈਕੋਰਟ 'ਚ ਤਰੀਕ ਚੱਲ ਰਹੀ ਹੈ ਔਰ ਹਾਈਕੋਰਟ 'ਚ ਸਪਸ਼ਟ ਇਹ ਸਵਾਲ ਵਕੀਲ ਸਾਹਿਬ ਵੱਲੋਂ ਕੀਤਾ ਗਿਆ, ਬੇਨਤੀ ਕੀਤੀ ਗਈ ਕਿ ਜੇ ਤੁਸੀਂ 7 ਦਿਨ ਸਾਨੂੰ ਦੇ ਦਿਓ ਕਿ ਅਸੀਂ ਸੁਪਰੀਮ ਕੋਰਟ ਨੂੰ ਅਪਰੋਚ ਕਰ ਸਕੀਏ ਅਤੇ ਆਪਦੇ ਕਾਗਜ਼ ਦਾਖਲ ਕਰ ਸਕੇ ਪਟੀਸ਼ਨਰ, ਫਿਰ 25 ਨੂੰ ਰੇਟ ਦਾ ਮਤਲਬ ਕੀ ਸੀ ਜਦ ਹਾਈਕੋਰਟ ਨੇ 3 ਦਿਨ ਦੇ ਦਿੱਤੇ? ਕਿਸੇ ਦਾ ਦਬਾਅ ਤਾਂ ਹੈ ਨਾ, ਟੋਕੋਤਾਲੀ ਦਾ ਦਬਾਅ ਜਾਂ ਕਿਹਦਾ ਕਿ ਕਾਗਜ਼ ਨਾ ਭਰ ਸਕੇ ਮੇਰੇ ਖਿਲਾਫ਼? ਮਗਰ ਰੱਬ ਨੇ ਮਿਹਰ ਕੀਤੀ ਔਰ ਅੱਜ ਤੁਹਾਡੇ ਅੱਗੇ ਮੈਂ ਕਾਗਜ਼ ਭਰਨਾ ਹੈ। ਮਗਰ ਜਿਹਦੀ ਵੀਡੀਓ ਦੀ ਗੱਲ, ਆਡੀਓ ਦੀ ਗੱਲ ਕਰਦੇ ਹੋ, ਚੰਡੀਗੜ੍ਹ ਪੁਲਿਸ ਨੇ ਪਰਚਾ ਦਰਜ ਕੀਤਾ, ਪਰਚਾ ਦਰਜ ਕੀਤਾ ਕਿ ਜਿਹੜੀਆਂ ਪੁਲਿਸ ਦੀਆਂ ਕੁਛ ਭਰਤੀਆਂ ਅਤੇ ਬਦਲੀਆਂ ਹੋਈਆਂ ਉਹਦੇ 'ਚ ਜਿਹੜੇ ਸਾਈਨ ਸੀ ਕਹਿੰਦੇ ਉਹ ਚੱਟੋਪਾਧਿਆ ਦੇ ਨਹੀਂ ਸੀ, ਜਾਲੀ ਦਸਤਖਤਾਂ ਨਾਲ। ਔਰ ਉਹ ਗੱਲ ਨੂੰ ਕਰਦੇ ਕਰਦੇ ਇਨਵੈਸਟੀਗੇਟ ਇੱਕ ਨਵਾਂ ਆਡੀਓ ਸਾਹਮਣੇ ਆ ਗਈ ਕਿ ਕਿਵੇਂ ਸਿਧਾਰਥ ਚੱਟੋਪਾਧਿਆ ਆਪਦੀ ਕੁਰਸੀ ਦੀ ਦੁਰਵਰਤੋਂ ਕਰ ਰਿਹਾ ਸੀ ਔਰ ਲੋਕਾਂ ਨੂੰ ਵੱਡੇ ਵੱਡੇ ਟੈਰਰਿਸਟਾਂ ਨਾਲ PO ਨਾਲ ਬਹਿ ਕੇ ਉਹਨਾਂ ਨੂੰ ਘਰੇ ਸੱਦ ਰਿਹਾ, ਉਹਨਾਂ ਨੂੰ ਪਨਾਹ ਦੇ ਰਿਹਾ, ਰੋਟੀ ਖਵਾ ਰਿਹਾ ਔਰ ਉਹਦੇ ਨਾਲ ਸਕੀਮਾਂ ਬਣਾ ਰਿਹਾ ਕਿ ਕਿਵੇਂ ਕਾਂਗਰਸ ਦੇ ਸਿਆਸੀ ਵਿਰੋਧੀ ਸੋਧਨੇ ਆ ਔਰ ਕਿਵੇਂ ਨੈਸ਼ਨਲ ਸਿਕਿਉਰਿਟੀ ਦੇ ਉੱਤੇ RDX ਬੰਬ ਜਿਹੜੇ ਪਾਕਿਸਤਾਨ ਤੋਂ ਆਉਂਦੇ ਉਹਦੀ ਗੱਲਾਂ ਚੱਲ ਰਹੀਆਂ ਨੇ। ਇਸ ਲਈ ਮੈਂ ਇਹ ਮੰਗ ਕੀਤੀ ਹੈ ਕਿ ਜਿਹੜਾ DGP ਲਈ ਵੀ ਕਾਨੂੰਨ ਹੋਈ ਹੈ ਜੋ ਸਾਡੇ ਲਈ ਹੈ ਔਰ ਜਿਹੜਾ ਪੁਸ਼ਤ ਭਲਾਈ ਦਾ ਅਸਲ ਮੈਟਰ ਮਾਮਲਾ ਤਾਂ ਇੱਥੇ ਦਰਜ ਹੋਣਾ ਚਾਹੀਦਾ ਔਰ ਜੇ ਦਰਜ ਹੋ ਗਿਆ ਸਾਫ਼ ਹੋ ਜੂ ਕਿ ਪਾਕਿਸਤਾਨ ਦੇ ਇਸ਼ਾਰੇ 'ਤੇ ਸਾਡੇ ਪ੍ਰਧਾਨ ਮੰਤਰੀ ਦੇ ਦੇਸ਼ ਦੇ ਪ੍ਰਧਾਨ ਮੰਤਰੀ 'ਤੇ, ਗੱਲ ਮੋਦੀ ਸਾਹਿਬ ਦੀ ਨਹੀਂ, ਗੱਲ ਕੌਨਸਟੀਟਿਊਸ਼ਨਲ ਪੋਸਟ ਦੀ ਆ, ਉਸ 'ਤੇ ਕਿਵੇਂ ਉਹਨਾਂ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕਰਕੇ ਇਹ ਸਾਰੇ ਲੋਕ ਸਾਜਿਸ਼ 'ਚ ਸ਼ਾਮਿਲ ਸੀ ਔਰ ਅੱਜ ਵੀ ਅਫਸਰ ਉਸੇ ਤਰ੍ਹਾਂ ਕੰਮ ਕਰ ਰਹੇ, ਕਿਉਂਕਿ ਜਿਹੜੀਆਂ ਧਾਰਾਵਾਂ ਮੇਰੇ 'ਤੇ ਲਾਈਆਂ ਨੇ ਜਿਵੇਂ UAPA ਹੋ ਗਈ, ਟਾਡਾ ਹੋ ਗਈ, ਮਕੋਕਾ ਹੋ ਗਈ, ਕਈ ਧਾਰਾਵਾਂ ਦੀ ਤੇ ਬੇਲ ਹੀ ਨਹੀਂ ਮਿਲ ਸਕਦੀ, ਉਹ ਸਪੈਸ਼ਲ ਧਾਰਾਵਾਂ ਨੇ। ਮਗਰ ਬੇਲ ਮਿਲੇ ਨਾ ਮਿਲੇ 90% ਇਹੋ ਜਿਹੇ ਕੇਸਾਂ 'ਚ ਲੋਕ ਬਰੀ ਹੋ ਜਾਂਦੇ ਆ। ਇਹ ਜਾਣ ਬੁੱਝ ਕੇ ਲਾਈ ਗਈ ਕਿ ਇਹਨੂੰ ਬੇਲ ਨਾ ਮਿਲੇ, ਇੱਕ ਵਾਰੀ ਤਾਂ ਟੰਗਿਆ ਜਾਵੇ, ਇਲੈਕਸ਼ਨ 'ਚੋਂ ਕੱਢ ਦਈਏ ਇਹਨੂੰ ਬਾਹਰ ਅਤੇ ਇਹ ਅਸੀਂ ਆਪਦਾ ਸਿਆਸੀ ਇਹਦੇ 'ਚੋਂ ਲਾਹਾ ਖੱਟ ਲਈਏ। ਫਰੀ ਐਂਡ ਫੇਅਰ ਇਲੈਕਸ਼ਨ 'ਤੇ ਵੀ ਖਤਰਾ, ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਔਰ ਤੁਹਾਨੂੰ ਵੀ ਬੇਨਤੀ ਕਰਦਾ, ਮੈਨੂੰ 2 ਦਿਨ ਲਈ ਛੁੱਟੀ ਮਿਲਦੀ ਆ, 2 ਦਿਨਾਂ 'ਚ ਆ ਕੇ ਪਿਛਲੀ ਵਾਰੀ ਅਸੀਂ ਵੱਡੀ ਗਿਣਤੀ ਬਾਬਾ ਅਮਰੀਕ ਸਿੰਘ ਹੋਰਾਂ ਨੂੰ 7 ਪੰਚਾਇਤਾਂ ਨੂੰ ਡੇਰੇ ਬਾਬਾ ਨਾਨਕ ਜੁਆਇਨ ਕਰਾਇਆ, 2 ਕਾਉਂਸਲਰ ਉਸ ਦਿਨ ਆਪਣੇ ਨਰੁੱਲਾ ਜੀ ਅਤੇ ਨਿਜ਼ਾਮਪੁਰਾ ਜੀ ਅਤੇ ਇੱਕ ਉਹ ਨਵੀਂ ਭਗਤ ਉਹਨਾਂ ਨੂੰ ਜੁਆਇਨ ਕਰਾਇਆ, ਫਿਰ ਇੱਕ ਚੇਅਰਮੈਨ ਸਾਹਿਬ ਵਿਰਸਾ ਸਿੰਘ ਜੀ ਜਿਹੜੇ ਸਦਾ ਕਾਂਗਰਸੀ ਰਹੇ ਆ ਉਹਨਾਂ ਨੂੰ ਜੁਆਇਨ ਕਰਾਇਆ, ਅੱਜ ਵਿਹਲਾ ਛੱਡਿਆ ਅਤੇ ਫਿਰ ਆ ਗਿਆ ਕਾਗਜ਼ ਭਰ ਲਏ ਅਤੇ ਇੱਧਰ ਜੁਆਇਨ ਕਰਾ ਦਿਆ, 2 ਦਿਨ ਹੋਰ ਵਿਹਲੇ ਛੱਡ ਦਿਓ, ਬਾਕੀ ਵਾਹਿਗੁਰੂ ਵਾਹਿਗੁਰੂ। ਕੇਜਰੀਵਾਲ ਨੂੰ ਕਹਿ ਜਦੋਂ ਹਾਥੀ ਦੀ ਸਵਾਰੀ ਕਰਨੀ ਹੁੰਦੀ ਆ ਉਦੋਂ ਤਾਂ ਬੜਾ ਖੁਸ਼ ਹੁੰਦਾ ਉਹ। ਇਸ ਲਈ ਕੇਜਰੀਵਾਲ ਸਾਹਿਬ ਨੂੰ ਕਹੋ ਆਪਦਾ ਧਿਆਨ ਰੱਖਣ ਔਰ ਪੰਜਾਬ ਨਾਲ ਜਿਹੜਾ ਧੋਖਾ ਕੀਤਾ ਉਹਦਾ ਹਿਸਾਬ ਦੇਣ ਦੀ ਗੱਲ ਕਰਨ। ਦੇਖੋ ਇਹਨਾਂ ਨੇ 21 ਲੱਖ ਕਰੋੜ, ਉਹ ਆਈ ਗਈ ਆ ਖਬਰ ਕਿ ਕਿਵੇਂ ਹਿਮਾਚਲ ਨੂੰ ਇਹਨਾਂ ਨੇ ਪਾਣੀਆਂ ਦਾ ਦਿੱਤਾ ਔਰ ਪੰਜਾਬ ਦੇ ਪਾਣੀਆਂ 'ਤੇ ਇਹਨਾਂ ਦੀ ਅੱਖ ਹੈ ਅਤੇ ਪੰਜਾਬ ਦੇ ਪਾਣੀਆਂ ਦਾ ਵੀ ਬੜਾ ਵੱਡਾ ਅਕਾਊਂਟ ਬਣਦਾ, ਫਿਰ ਉਹ ਵੀ ਦੇਣ ਪੈਸੇ, ਕਿਉਂਕਿ ਨਹੀਂ ਤਾਂ ਇਹ ਪੰਜਾਬ ਨਾਲ ਜਿਹੜੇ ਪੰਜਾਬ ਦੇ ਪਾਣੀ ਖੋਲ੍ਹ ਨੂੰ ਫਿਰਦੇ। ਇਸ ਲਈ ਮੁੱਦੇ ਬੜੇ ਆ, ਗੱਲ ਕੇਜਰੀਵਾਲ ਸਾਹਿਬ ਨਹੀਂ, ਮੇਰੀ ਤਾਂ ਲਾਸਟ ਬੇਨਤੀ ਹੈ ਕਿ ਅੰਮ੍ਰਿਤਸਰ ਪੂਰਬੀ ਦੇ ਹਲਕੇ ਦੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਔਰ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਜਿਹਨੇ 18 ਸਾਲ ਤੁਹਾਨੂੰ ਠੱਗਿਆ, ਤੁਹਾਨੂੰ ਧੋਖਾ ਦਿੱਤਾ, ਝੂਠੇ ਸੁਪਨੇ ਵਿਖਾਇਆ, ਤੁਹਾਡੇ ਨਾਲ ਫਰੌਡ ਕੀਤਾ, ਅੱਜ ਤੁਸੀਂ ਉਹਨੂੰ ਸਬਕ ਸਿਖਾਉਣ ਦਾ ਕੰਮ ਕਰੋਗੇ, ਜਿਹੜਾ ਨਾ ਕਦੇ ਤੁਹਾਡੇ ਸੁੱਖ ਦੁੱਖ ਦਾ ਭਾਈਵਾਲ ਹੋਇਆ। ਜੇ ਤੁਸੀਂ ਘਰ ਜਾਂਦੇ ਸੀ ਤੇ ਦਰਵਾਜ਼ੇ ਬੰਦ ਸੀ, ਆ ਸੁਮਿਤ ਨਹੀਂ ਆਇਆ ਇਹਦੇ 'ਚ, ਉਹ ਬਹੁਤ ਜਾਂਦਾ ਸੀ, ਪਹਿਲਾਂ ਦਾ ਚਾਹ ਪਾਣੀ ਤੁਹਾਨੂੰ ਵੀ ਨਹੀਂ ਕਿਸੇ ਨੂੰ ਨਸੀਬ ਹੁੰਦਾ ਸੀ,
अज मौका मिलिया कि तगड़े होके इन्हां गल्लां दा तुसीं आप दा हिसाब बराबर कर सकते हो। और मैनू आस है कि ना कांग्रेस ही माड़े, ना भाजपा दे माड़े, ना कोई माड़ा, ऐतकी तां पार्टी पद्धर तों उत्ते उठ के सारे इकट्ठे हो ते जिस बंदे ने श्री अमृतसर साहब की नगरी नूं धोखा दित्ता अज उहनू इत्थों बाहर का रस्ता विखाउण का काम करे। और मैं चन्नी साहब का भी शुक्रिया अदा अपना राहुल गांधी जी का शुक्र अदा करदा कि कल आए, मगर यह हिसाब ला गए कि यह निखिध बनते ने कि अनाउंस नहीं करके गए बेप्रोसगी। पहला भी आते कुछ बंदे आप ही ने सब तो प्यारा बंदा क्या ना कई चीज गल करते पुलिस वाले पूछ ली चलो आई नहीं आते सुखी रंधावे तालमेल कर दे सैट करा दूंगा क्योंकि बच्चे जा सुखी दे प्रोफेसर जी गल पुछण वाली है मजीठिया साहब रोज चैलेंज करता ही सिद्धू नवजोत सिंह एडी हंकारियां गल्लां करता ही प्रधान मजीठिया साहब तो पंजाब के प्रधान बनी गए इन्होंने आके उत्थे ताल ठोकती है इन्हू कहो तेरी हिम्मत है तो भर उ जमानत जब्त करा के आऊगा सिद्धू नूं कहो भरे उ देखो ने आप की जिंदगी बनती सजा सी ने भोग ली जे 84 दे कतलेआम च नशल कुशी च किशोरी लाल वर्गिया नूं परोल मिल सकती है एक बारी नहीं 20-20 बारी मिल सकती है कानून सब लई बराबर ते फिर प्रोफेसर भुल्लर दे क्यों नहीं कागज केजरीवाल साइन कर रहे कला की एंटी पंजाबी माइंडसैट इस गल का भी जवाब उन्हां नूं देना पैणा। मैनूं एक गल दसो शर्मा जी जे मैं जी फिर थोनू रिपीट कर रहा कि वह धारावं जब किसी पर लग जा ना जी बेल नहीं होंगी और 90% यह जे केसा चे लोगों अखीर चे केसा चो बरी हो जाते मगर मकसद ये होंगे यह जहाँ धारावं लाने का कि वह बाहर ना रह सकन। मैं थोनू टाटा युवापा तुम पत्रकार हो काइंडली स्टडी करो कि 90% केसा च की होया इन्हों केसा का भी उही हाल है। ये एक ओहो जे अफसर नूं जिन्हों सुप्रीम कोर्ट ने सिद्धार्थ चट्टोपाध्याय नूं अनफिट पाया टू लीड पंजाब पुलिस UPSC ने उन्हों अनफिट पाया मगर ये उन्हों लैके आया सिर्फ ते सिर्फ सियासी किड़ कढ़न वास्ते सियासी किड़ कढ़ ली। फिर जे हाईकोर्ट ने मैनू 3 दिन देते फिर मैनू क्यों 25 तरीक तो कागज भरन तो रोकया वो डर सताउंदा सी ना हुण जद मैं कागज भर लिया हुण की करनगे हुण 31 नूं रोक लैण मैनू कोई फर्क नहीं। मैं तो भरा कदे आपका दिमाग भी नहीं लड़ाया ये लोग लड़नगे चोण और लोग जवाब देणगे। देखो भैन जी मेरे तो 10 साल वड्डे है जी असीं तां आपदे भैन दा मां वर्गा सत्कार करदे आ उन्होंने के किमें गल कहती भावुक हो गए की गल होगी भैन जी की सत्कारयोग माता जी ने मैं उन्होंने सत्कार करदा मेरा वीर मैं वह गल ते आ रहा भैन जी ने गल की अज मैं जो मेरा न्याणे जम्मे छोटा सी बच्चा मैं उदो सौ खाधी सी मैं अपनी गल कर रहा 14 सी उदो मेरा एको बेटा सी तरसिक्के च प्रोग्राम होया सी मैनू हले तक याद है
ਤੇ ਸਿੱਕਾ ਬਲਾਕ ਉੱਥੇ ਬੋਲਦੇ ਬੋਲਦੇ ਮੈਂ ਇਹ ਗੱਲ ਕਹਿ ਗਿਆ ਕਿ ਮੈਂ ਆਪਦੇ ਨਿਆਣੇ ਦੀ ਸੌਂ ਖਾਣਾ ਕਿ ਜੇ ਮੇਰਾ ਇਹ ਜੇ ਕੰਮ 'ਚ ਕਿਸੇ 'ਚ ਵੀ ਲੈਣਾ ਦੇਣਾ ਹੋਵੇ ਤੇ ਕੱਖ ਨਾ ਰਵੇ ਮੇਰਾ ਜਾਂ ਮੇਰੇ ਪਰਿਵਾਰ ਦਾ ਔਰ ਮੈਂ ਸਜਾਏ ਮੌਤ ਮੰਗਾਂਗਾ ਚੁਰਾਹੇ ਦੇ ਵਿੱਚ ਖੜਾ ਕੇ ਮੇਰੇ ਗੋਲੀ ਮਾਰਿਓ। ਉਸ ਵੇਲੇ ਕਈ ਮੇਰੇ ਬਜ਼ੁਰਗਾਂ ਨੇ ਮੇਰੇ 'ਤੇ ਇਤਰਾਜ਼ ਕੀਤਾ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ, ਸਿਆਸੀ ਵਿਰੋਧੀ ਤੇਰੇ 'ਤੇ ਇਲਜ਼ਾਮ ਲਾਉਂਦੇ, ਐਡੀ ਵੱਡੀ ਗੱਲ ਨਹੀਂ ਕਰਨੀ ਚਾਹੀਦੀ, ਸਾਨੂੰ ਤੇਰੇ 'ਤੇ ਭਰੋਸਾ। ਔਰ ਉਹ ਭਰੋਸਾ ਲੋਕਾਂ ਨੇ ਇਲੈਕਸ਼ਨ 'ਚ ਦਿਖਾਇਆ, ਇੱਕ ਵਾਰੀ ਨਹੀਂ ਦਿਖਾਇਆ, ਆਈ ਵਾਰੀ ਦਿਖਾਇਆ। ਔਰ ਮੈਂ ਅੱਜ ਪੁੱਛਣਾ ਚਾਹੁੰਦਾ, ਅੱਜ ਜਿਹਨੇ ਮੇਰੇ 'ਤੇ ਪਰਚਾ ਕਰਾਇਆ ਨਾ, ਇਹ ਸਮਾਂ ਕਿਹੜੇ ਦਾ? ਇਹ ਸਮੇਂ ਦੀ ਗੱਲ ਕਰਦੇ ਆ 7 ਤੇ 12 ਦੀ, ਅਤੇ 7 ਤੇ 12 ਨਵਜੋਤ ਸਿੰਘ ਸਿੱਧੂ ਕਿਹਦੇ ਘਰ 'ਚ ਹੁੰਦਾ ਸੀ? 7 ਦੀ ਇਲੈਕਸ਼ਨ 'ਚ ਨਵਜੋਤ ਸਿੰਘ ਸਿੱਧੂ ਜਦ ਇਹਨੇ ਲੜੀ, ਆਪਦਾ ਅਸਤੀਫਾ ਦੇਣਾ ਪਿਆ ਉਹ ਮਰਡਰ ਕੇਸ 'ਚ ਪਟਿਆਲੇ ਵਾਲੇ 'ਚ, ਉਦੋਂ ਮਜੀਠੀਆ ਚੰਗਾ ਸੀ? 9 'ਚ ਜਦ ਮਜੀਠੀਆ ਨੇ ਜਿਤਾਇਆ ਉਦੋਂ ਮਜੀਠੀਆ ਚੰਗਾ ਸੀ? ਅੱਜ ਸੰਧੂ ਸਾਹਿਬ ਟਿਕਟ ਮੰਗਦੇ ਸੀ, ਉਹ ਅੱਗੇ ਮਾੜਾ ਜਾ ਹੁਣ ਪਿੱਛੇ ਨਾ ਨਾ ਉਹ ਆ 12 ਦੀ ਟਿਕਟ, 12 ਦੀ ਟਿਕਟ ਈਸਟ ਹਲਕੇ 'ਚੋਂ ਸੰਧੂ ਸਾਹਿਬ ਮੰਗਦੇ ਸੀ, ਇੱਕ ਪਾਸੇ ਟਿੱਕਾ ਜੀ ਮੰਗਦੇ ਸੀ। ਦੋਵਾਂ ਨੂੰ ਪੁੱਛੋ ਕਿਹਨੇ ਆ ਕੇ ਇਹਨਾਂ ਨੂੰ ਬੇਨਤੀ ਕੀਤੀ ਕਿ ਇਹ ਸੀਟ ਆਪਾਂ ਨੂੰ ਭਾਜਪਾ ਨੂੰ ਨਵਜੋਤ ਸਿੰਘ ਸਿੱਧੂ ਨੂੰ ਦੇਣੀ ਪੈਣੀ? ਉਦੋਂ ਮਜੀਠੀਆ ਚੰਗਾ ਸੀ, ਇਹਨਾਂ ਕਰਕੇ ਟਿਕਟ ਟਿਕਟ ਬਦਲੀ। 12 'ਚ ਇਹ ਭਾਜਪਾ ਨੂੰ ਇਹ ਸੀਟ ਦਿੱਤੀ ਬਟਾਲੇ ਵਾਲੀ ਲਈ। ਔਰ ਇਹ ਸਾਰੇ ਪੁੱਛੋ, ਇਹ ਦੱਸੋ ਤੁਸੀਂ ਕੀ ਹੋਇਆ? ਮੈਂ ਤਾਂ ਧੰਨਵਾਦ ਕਰਦਾ, ਮੈਂ ਹਾਲੇ ਵੀ ਨਹੀਂ ਗੱਲਾਂ ਕਰਦਾ ਟੋਪੋ ਤਾਲੀ ਨਾਲ। ਛੋਟੀ ਜੀ ਬੇਨਤੀ ਮੇਰੀ ਸੁਣ ਲਿਓ, ਮੈਂ ਤੁਹਾਨੂੰ ਦੱਸਾਂ, ਰੱਬ ਦੇ ਰੰਗਾਂ 'ਚ ਰਹਿਣ ਵਾਲਾ ਰਾਜੀ, ਰੱਬ ਦੇ ਰੰਗਾਂ 'ਚ ਰਾਜੀ ਰਹਿਣ ਵਾਲਾ ਬੰਦਾ ਆਹ 22 ਦਿਨ ਇੰਨਾ ਨੌ ਜਪਾ ਤਾ ਇਹਨੇ ਮੈਨੂੰ, ਆ 2-3 ਦਿਨ ਫਿਰ ਜਪਾ ਤੇ, ਮੈਂ ਸ਼ੁਕਰ ਹੈ ਭਰਾ ਇਹਦਾ। ਮੇਰੇ 'ਤੇ ਇੱਕ ਪਰਚਾ ਹੋਰ ਦੇ ਦੇ, ਜਿੰਨੇ ਦੇਣੇ ਦੇ ਦੇ, ਆ ਭਲਵਾਨ ਕੋਲੋਂ ਧੋਣ 'ਤੇ ਗੋਡਾ ਰਖਾਉਣਾ ਜੀ। ਮਜੀਠੀਆ ਨੇ, ਮੈਂ ਤੇ ਇਹ ਕਹੂੰਗਾ ਮੇਰੀ ਧੌਣ 'ਚ ਗੋਡਾ ਰੱਖ ਕੇ, ਅਸੀਂ 3 ਸਾਲਾਂ ਤੋਂ ਉੱਥੇ ਉੱਜੜਨ ਡਏ ਸਨ, ਬੱਚੇ ਬੱਚੇ ਨਾਲ ਪਿਆਰ। ਇਹ ਕੀ ਕਹਿੰਦੇ ਮੈਨੂੰ, ਮੇਰੀ ਭੈਣ ਆ ਨਵਜੋਤ ਕੌਰ ਸਿੱਧੂ, ਉਹਨੂੰ ਜਿਤਾਉਣਾ ਆ, ਇਹ ਸਮਝ ਕੇ ਵੀ ਤੁਸੀਂ ਬਿਕਰਮ ਸਿੰਘ ਮਜੀਠੀਆ ਦੀ ਭੈਣ ਨੂੰ ਜਿਤਾ ਰਹੇ ਜੇ, ਇਹਨਾਂ ਦੀ ਵਰਡਿੰਗ ਸੀ ਸਾਨੂੰ। ਬਾਅਦ 'ਚ ਵਿੱਚੋਂ ਇਲੈਕਸ਼ਨ ਦੇ ਵਿੱਚ ਵੀ 2 ਵਾਰੀ ਸੁਖਬੀਰ ਜੀ ਦਾ ਫੋਨ ਆਇਆ ਵੀ ਉਪਕਾਰ ਜੀ ਇਹ ਮੇਰੀ ਭੈਣ ਖੜੀ ਆ, ਅਤੇ ਠੋਕ ਜਾ ਕੇ ਮਦਦ ਕਰਨ ਲਈ ਦਿਨ ਰਾਤ ਕੀਤਾ। ਨਵਜੋਤ ਸਿੰਘ ਸਿੱਧੂ ਦੀਆਂ 3-4 ਇਲੈਕਸ਼ਨਾਂ MP ਦੀਆਂ, 3 ਵਿੱਚ ਮੈਂ ਈਸਟ 'ਚੋਂ ਉਹਦਾ ਇੰਚਾਰਜ ਰਹਿੰਦਾ ਰਿਹਾ। 2012 ਦੀ ਇਲੈਕਸ਼ਨ ਮੈਡਮ ਦੀ ਲੜੀ ਆ, ਜਿਤਾਉਂਦਾ ਰਿਹਾ ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਦੇ ਵਰਕਰ ਹਮੇਸ਼ਾ ਹੀ, ਉਹਨਾਂ ਦੀ ਵਰਡਿੰਗ, ਉਹਨਾਂ ਦਾ ਹੰਕਾਰ, ਲੋਕਾਂ ਦਾ ਮੈਨੂੰ ਬੜਾ ਪਿਆਰ, ਮੈਨੂੰ ਬੜਾ ਪਿਆਰ ਮਿਲਦਾ, ਮੈਨੂੰ ਲੋਕ ਜਿਤਾਉਂਦੇ, ਇੰਨੀ ਲੀਡ ਨਾਲ ਜਿਤਾਉਂਦੇ ਰਹੇ ਆ। ਉਹ ਹੁਣ ਪਿਆਰ ਦਾ ਵੇਖਣਾ ਵੀ ਹੁਣ ਉਹਨੂੰ ਉਹਦੇ ਪਿਆਰ ਨਾਲ ਉਹਨੂੰ ਜਿਤਾਉਂਦੇ ਆ ਕਿ ਜਾਂ ਕਿਹੜੀ ਪਾਰਟੀ ਜਿਤਾਉਂਦੀ ਸੀ, ਉਹ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਇੱਕ ਮੇਰੀ ਬੇਨਤੀ ਸੁਣ ਲਿਓ, 12 ਦੀ ਇਲੈਕਸ਼ਨ ਹੋਈ ਆ, ਪਾਰਟੀਆਂ ਸਾਡਾ ਕਾਉਂਸਲਰ ਹੁੰਦਾ ਸੀ ਕਾਂਗਰਸ ਪਾਰਟੀਆਂ, ਕਾਂਗਰਸ ਪਾਰਟੀ ਦਾ ਸਾਹ ਅਜੀਤ ਸਿੰਘ ਪਾਟੀਆ ਜੀ ਦਾ ਬੇਟਾ, ਉਹ ਹਰਪਾਲ, ਉਹਦੇ ਵਿਚਾਰੇ ਦੀ ਡੈਥ ਹੋ ਗਈ। ਟਿਕਟ ਦੇ ਚੱਕਰ 'ਚ ਦਿੱਲੀ ਭੱਜਿਆ ਜਾਂਦਾ ਸੀ, ਵਾਪਸ ਆਉਂਦਾ ਸੀ, ਉਹਦੀ ਡੈਥ ਹੋ ਗਈ। ਉਹਦੀ ਡੈਥ ਤੋਂ ਬਾਅਦ ਲੋਕਾਂ ਨੇ ਉਹਨੂੰ ਆਜ਼ਾਦ ਲੜਾਇਆ, ਉਹਦੀ ਵਾਈਫ ਨੂੰ 30,000 ਵੋਟ ਉਹ ਲੈ ਕੇ ਗਈ, ਦੱਤੀ ਸਾਹਿਬ ਵੀ ਮੈਨੂੰ ਲੱਗਦਾ 20-25,000 ਲੈ ਕੇ ਗਏ, ਤਾਂ ਇਹ ਮਸਾ ਇਹਦੀ ਘਰ ਦੀ ਜਿੱਤੀ ਸਾਡੀ ਭੈਣ ਜੀ। ਮਗਰ ਇਹ ਭਾਟੀਆ ਸਾਹਿਬ ਦਾ ਨਹੀਂ ਬਣਿਆ, ਜਿਸ ਭਾਟੀਆ ਸਾਹਿਬ ਨੇ ਸਾਰਾ ਕੁਝ ਛੱਡ ਕੇ ਇਹਨਾਂ ਨੂੰ ਇਹਨੂੰ ਸਮਰਪਿਤ ਹੋ ਗਿਆ, ਉਹਨਾਂ ਦਾ ਨਹੀਂ ਬਣਿਆ। ਬਣਿਆ ਕੀ ਦਾ? ਆ ਜੋਸ਼ੀ ਰਗੜ ਛੱਡਿਆ, ਸਭ ਰਗੜ ਛੱਡੇ, ਸਾਡੇ ਸਭ 'ਚ ਹੀ ਨੁਕਸ ਪੈ ਗਏ, ਹੁਣ ਸਾਡੇ 'ਚ ਨੁਕਸ ਆ ਕੀ ਲੋਕ ਦੱਸਣਗੇ। ਅਜੇ ਗਗਨ ਤੈਨੂੰ ਪਤਾ ਨਾ ਸੁੱਕੀ ਰੰਧਾਵਾ ਕਿੰਨਾ ਪੜਿਆ, ਅਨਪੜ੍ਹ ਬੰਦਾ, ਉਹਦੀ 7 ਦੀ ਜਾਂ 12 ਦੀ ਐਫੀਡੈਵਿਟ ਕੱਢੀ, ਉਹਨੇ ਲਿਖਿਆ 12ਵੀਂ ਪਾਸ, ਪਤਾ ਨਹੀਂ ਕਿਹੜਾ ਛੂ ਮੰਤਰ ਕੀਤਾ ਇਹਨੇ ਤੇ ਚੰਨੀ ਨੇ, ਉਹ PhD ਕਰ ਗਿਆ, ਇਹ BA ਕਰ ਗਿਆ। ਇਸ ਲਈ ਉਹ ਕੀ ਕਵੇ ਨਾ ਕਵੇ, ਭਰਾ ਇਹ ਬਾਲਾ ਦਿਲ ਨੂੰ ਨਹੀਂ ਲਾਈਦਾ। ਮੈਂ ਚੈਲੰਜ ਦੇਣਾ ਤੈਨੂੰ, ਜੇ ਇੰਗਲਿਸ਼ 'ਚ ਸੁਣਾ ਦੇ, ਉਹ ਹੌਲੀ ਹੌਲੀ ਪੜਦਾ, ਹੌਲੀ ਹੌਲੀ। ਮੈਂ ਹੋਰ ਦੂਜੀ ਗੱਲ ਦੱਸਾਂ ਤੁਹਾਨੂੰ, ਇਹ ਸੰਤੋਖ ਸਿੰਘ ਰੰਧਾਵੇ ਦਾ ਮੁੰਡਾ ਨਾ,
ਉਹ ਸੰਤੋਖ ਸਿੰਘ ਰੰਧਾਵਾ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਨੂੰ ਸਹੀ ਦੱਸਿਆ। ਉਹ ਸੰਤੋਖ ਸਿੰਘ ਰੰਧਾਵਾ ਜੀ ਦਾ ਅਸਤੀਫਾ ਕਾਂਗਰਸ ਪਾਰਟੀ ਨੇ ਇਸ ਲਈ ਲਿਆ ਕਿ ਉਹ ਪਾਕਿਸਤਾਨ ਦੀ ISI ਦੇ ਇਸ਼ਾਰੇ ਤੇ ਲੋਕਾਂ ਦੀ ਗੈਰ ਜੋ ਲੋਕ ਦੇਸ਼ 'ਚ ਹਾਲਾਤ ਖਰਾਬ ਕਰਦੇ ਉਹਨਾਂ ਦੀ ਮਦਦ ਕਰ ਰਿਹਾ। ਅੱਜ ਮੁੰਡਾ ਵੀ ਉਸੇ ਲਈ ਤੇ ਚੜਿਆ ਹੋਇਆ। ਮੰਗੇਰੀ ਲਾਲ ਦੇ ਸੁਪਨੇ ਲੈਣੇ ਕੋਈ ਮਾੜੀ ਗੱਲ ਤਾਂ ਨਹੀਂ। ਥੈਂਕ ਯੂ। ਹੁਣ ਟੱਚ ਕਰੋ, ਇਹਨਾਂ ਦੀ ਗੱਲ ਤਾਂ ਸੁਣ ਲਓ। ਇੱਕ ਜੁਆਇਨਿੰਗ ਹੋਰ ਹੋ ਗਈ। ਗੋਲਡੀ ਨੂੰ ਤਾਂ ਅੱਗੇ ਕਰ ਲੋ ਯਾਰ, ਥੋੜਾ ਜਿਹਾ ਹੁਣ ਤਾਂ ਕੱਲਾ ਕਰੋ ਬਾਗ ਸਿੱਧੂ ਬਾਗ ਆਏ ਪੂਰਬੀ ਦੇ ਲੋਕ ਤੇਰੇ ਸਵਾਲ ਕਰਵਾ ਦੋ ਜੀ।